अस्सलाम वालेकुम फ्रेंड्स, कैसे हैं आप सब? ठीक ठाक है। उम्मीद करता हूँ कि आप सब ठीक ठाक होंगे। तो मैं इस टाइम जानवरों की हवेली में खड़ा हूँ। एक दोस्त है तो उसने जो बैल होते हैं जिसको हम पंजाबी में बच्चे कहते हैं गायों के, उनका बिज़नेस स्टार्ट किया हुआ है। उन्होंने छोटे छोटे लेके पाले हुए हैं और जब ये बड़ी ईद आएगी कुर्बानी के लिए सेल आउट करेंगे तो सोचा आप लोगों को मैं इसकी वीडियो दिखाता हूँ कि किस तरह उन्होंने रखे हुए हैं, क्या डालते हैं उनको। तो आ जाएँ, आपको वीडियो दिखाता हूँ। हड्डी हड्डी ਆ ਜੇ ਦੋਸਤੋ ਬੱਚੇ ਇਹਨਾਂ ਨੇ ਕੁਰਬਾਨੀ ਦੇ ਲਈ ਰੱਖੇ ਨੇ। ਇਹਨੇ ਰੱਖੇ ਤੂੰ ਰੱਖੇ ਨੇ ਓਏ ਮੇਰੇ ਨੇ ਸਾਰੇ ਮੁਰਤਜ਼ਾ ਭਾਈ ਕਿੰਨੇ ਜੇ ਟੋਟਲ? 17 ਨੇ 17 ਤਾਂ ਜਾਂਦਾ ਰਹੇਗਾ ਥੱਲੇ ਤੇ ਇਹ ਵੱਡੀ ਤੇ ਵੇਚੋਗੇ? ਇਨਸ਼ਾਅੱਲਾ ਵੱਡੀ ਤਿਆਰ ਹੋ ਜਾਣਗੇ ਇਨਸ਼ਾਅੱਲਾ। ਤੇ ਕਿੰਨੇ ਦਾ ਇੱਕ? ਇਹ ਜੀ ਫਿਲਹਾਲ ਦੇ ਛੋਟੇ ਛੋਟੇ ਲਾਇਆ ਸਨ, ਕਿੰਨੇ ਕਿੰਨੇ ਦਾ? ਸਾਂਭੇ ਨੇ ਹੁਣ ਅੱਲਾ ਖੈਰ ਕਿੰਨੀ ਦੇਰ ਇਹਨੇ ਤੁਸੀਂ ਟੇਕ ਕੇਅਰ ਕੀਤੀ ਹੈ ਜੀ? ਇਹ ਜੀ 2.5 ਮਹੀਨੇ ਹੋ ਗਏ ਨੇ ਸਾਡੇ ਕੋਲ। 2.5 ਮਹੀਨੇ ਤੁਹਾਡੇ ਕੋਲ ਹੋ ਗਏ ਮਤਲਬ? 2.5-3 ਮਹੀਨੇ 3 ਮਹੀਨੇ ਹੋਰ ਤੇ 2.5 ਮੰਗਦੇ ਹੋਏ ਇਨਸ਼ਾਅੱਲਾ। ਠੀਕ ਹੈ, ਇਨਸ਼ਾਅੱਲਾ ਤੁਹਾਨੂੰ ਅੱਲਾ ਕਰੇ ਕਿ ਜ਼ਿਆਦਾ ਤੋਂ ਜ਼ਿਆਦਾ ਪ੍ਰੋਫਿਟ ਹੋਵੇ। ਪੱਠੇ ਪਾਉਂਦੇ ਜਾਂ ਕੋਈ ਖਾਲ ਵਗੈਰਾ ਵੀ ਇਹਨਾਂ ਨੂੰ? ਇਹਨਾਂ ਨੂੰ ਪਾਇਨ ਪੱਠੇ ਵੀ ਪਾਈਦੇ ਨੇ, ਉਸ ਤੋਂ ਬਾਅਦ ਇਹਨਾਂ ਨੂੰ ਵੰਡਾ ਪਾਈਦਾ, ਖੁਦ ਤਿਆਰ ਕਰਦੇ ਹਾਂ ਅਸੀਂ। ਅੱਛਾ, ਵੰਡਾ ਖੁਦ ਤਿਆਰ ਕਰੀਦਾ ਹੈ, ਆਪਣਾ ਤੂੜੀ ਉਹਦੇ ਸੀਰਾ ਪਾਈਦਾ, ਸੀਰੇ ਦੇ ਨਾਲ ਕਿਤੋਂ ਚੀਜ਼ਾਂ। ਅੱਛਾ ਭਾਈ, ਉਹ ਵੀ ਬੱਚੇ ਉਹ ਵੱਡੇ ਨੇ, ਉਹਦਾ ਕੀ ਮਸਲਾ ਹੈ ਭਾਈ ਜਨ? ਉਹ ਕੀ ਉਹਨਾਂ ਦਾ ਮਸਲਾ? ਉਹ ਵੱਡੇ ਨੇ, ਉਹ ਲੈਦਾ ਕਿਉਂ ਰੱਖੇ ਨੇ ਉਹ ਵਾਲੇ ਸਾਹਮਣੇ ਵਾਲੇ? ਉਹ ਭਾਈ ਜਾਨ 2 ਗਾਵਾਂ ਨੇ ਤੇ ਇੱਕ ਵੱਛਾ ਲੈਦਾ ਰੱਖੀ ਹੈ। ਉਹ ਇਹਨਾਂ ਪਹਿਲੇ ਨੂੰ ਕਿ ਸਾਡੇ ਤੋਂ ਮੌਜੂਦ ਸੀ, ਅਸੀਂ ਆ ਵੈਸੇ ਲਿਆ ਕੇ ਇਹਨੂੰ ਫਿਲ ਵਕਤ ਟੈਸਟ ਕਰ ਰਹੇ ਹਾਂ ਕਿ ਇਹਦੇ ਵਿੱਚ ਕੀ ਇਹਨਾਂ ਦਾ ਖਰਚਾ ਹੁੰਦਾ, ਕੀ ਐਵਰੇਜ ਹੁੰਦੀ ਇਹਨਾਂ ਦੀ ਤੇ ਕਿੰਨੀ ਪ੍ਰੋਫਿਟ ਹੁੰਦੀ, ਕਿੰਨਾ ਸਾਨੂੰ ਲਾਸ ਹੁੰਦਾ ਹੈ। ਉਹ ਵੱਡੇ ਲੈਦਾ ਰੱਖੇ ਮਾਰਦੇ ਹੋਣਗੇ ਛੋਟਿਆਂ ਨੂੰ? ਨਹੀਂ ਮਾਰਦੇ ਨਹੀਂ, ਉਹ 2 ਗਾਵਾਂ ਨੇ ਤੇ ਇੱਕ ਵੱਛਾ। ਉਹਨਾਂ ਤੋਂ ਅਸੀਂ ਦੁੱਧ ਵੀ ਚੋਂਦੇ ਆ ਤੇ ਜਿਹੜਾ ਵੱਛਾ ਉਹਨੂੰ ਅਸੀਂ ਰੇੜੀ ਅੱਗੇ ਵੀ ਚੋਂਦੇ ਆ, ਪੱਠੇ ਪੁੱਠੇ ਲਿਆਉਣ ਵਾਸਤੇ ਇਸਤੇਮਾਲ ਕਰਦੇ ਹਾਂ। ਅੱਛਾ, ਤੇ ਸਿਰਫ ਇਹਨਾਂ ਨੂੰ ਚਾਰੇ ਪਾਉਂਦੇ ਜਾਂ ਕੋਈ ਖਾਲ ਅਸੀਂ ਵਗੈਰਾ? ਫਿਲ ਵਕਤ ਆਪਣਾ ਸਟਾਲਾ ਪਾ ਰਹੇ ਹਾਂ ਤੇ ਨਾਲ ਇਹਦੇ ਵਿੱਚ ਗੰਦਮ ਕੁਤਰ ਕੇ ਨਾ ਤੇ ਉਹ ਪਾਉਂਦੇ ਪਏ ਹਾਂ। ਅੱਛਾ ਅੱਛਾ। ਹਾਂਜੀ, ਵੈਸੇ ਤਾਂ ਦੇਖਣ ਨੂੰ ਸਿਹਤਮੰਦ ਨੇ ਮਾਸ਼ਾਅੱਲਾ ਠੀਕ ਨੇ। 2 ਮਹੀਨੇ ਹੋ ਗਏ ਇਹਨਾਂ ਨੂੰ ਲਿਆਂਦਿਆਂ ਨੂੰ ਤੇ ਆਪਣਾ ਜਿਉਂ ਲਿਆਂਦੇ ਸੀ ਬਿਲਕੁਲ ਛੋਟੇ ਸਨ। ਇਹ ਇੱਕ ਵੱਛਾ ਹੈ, ਇਹਦੇ ਨੂੰ ਤੇਲ ਅਸੀਂ ਪਿਆ ਸੀ, ਹੱਥੋਂ ਆ ਗਿਆ, ਉਹਦੀ ਵਜ੍ਹਾ ਥੋੜਾ ਜਿਹਾ ਕਮਜ਼ੋਰ ਹੈਗਾ। ਬਾਕੀ ਸਾਰੇ ਵੱਛੇ ਜਿਹੜੇ ਮਾਸ਼ਾਅੱਲਾ ਬਿਲਕੁਲ ਠੀਕ ਨੇ ਤੇ ਅਸੀਂ ਨਿੱਕੀ ਦੇ ਨੇੜੇ ਬੰਨ ਇਹਨਾਂ ਨੂੰ ਵੇਚਾਂਗੇ। ਫਿਰ ਵੱਡੀ ਦੇ ਨੇ ਕੋਲ ਜਾ ਕੇ ਅਸੀਂ ਵੱਡੇ ਵੱਛੇ ਲਿਆਵਾਂਗੇ ਦੋਂਦੇ, ਤਾਂ ਕਿ ਈਦ ਤੇ ਕੁਰਬਾਨੀ ਵਾਸਤੇ ਅਸੀਂ ਵੇਚ ਸਕੀਏ, ਸੇਲ ਕਰ ਸਕੀਏ। ਫਿਰ ਉਸ ਤੋਂ ਬਾਅਦ ਇਨਸ਼ਾਅੱਲਾ ਤਾਲਾ ਤੁਸੀਂ ਸਾਰਾ ਹਵੇਲੀ ਦਾ ਪ੍ਰੋਗਰਾਮ ਵੇਖ ਰਹੇ। ਲੇਕਿਨ ਇੱਥੇ ਤੁਹਾਨੂੰ ਕਾਫੀ ਚੀਜ਼ਾਂ ਫ੍ਰੀ ਨੇ, ਮਤਲਬ ਚਾਰਾ ਵਗੈਰਾ ਵੀ ਤੁਹਾਨੂੰ? ਹਾਂਜੀ, ਸਾਨੂੰ ਇਹ ਵੀ ਬੜਾ ਬੈਨੀਫਿਟ ਫਾਇਦਾ ਹੋ ਜਾਂਦਾ ਸਾਨੂੰ ਕਿ ਆਪਣਾ ਜਿਹੜਾ ਸਾਡੀ ਆਪਣੀ ਉਹ ਫਸਲ ਸਾਹਮਣੇ ਹੈ, ਮਸ਼ੀਨ ਤੇ ਪੱਠੇ ਕੁਤਰ ਕੇ ਕੱਟ ਕੇ ਉਹ ਤੇ ਟੋਕਾ ਲੱਗਾ ਉਹਦੇ ਤੇ ਅਸੀਂ ਕੁਤਰਦੇ ਹਾਂ। ਅਗਰ ਸਾਡੀ ਆਪਣੀ ਫਸਲ ਹੈ ਉਹਦੇ ਤੋਂ ਸਾਨੂੰ ਜ਼ਿਆਦਾ ਫਾਇਦਾ ਇਹ ਹੁੰਦਾ ਕਿ ਸਾਨੂੰ ਮੁੱਲ ਲਿਆ ਕੇ ਨਹੀਂ ਪਾਉਣੇ ਪੈਂਦੇ। ਅਗਰ ਮੁੱਲ ਲਿਆ ਕੇ ਪਾਈਏ ਤੇ ਫਿਰ ਸਾਨੂੰ ਆਪਣਾ ਉਹਦੇ ਵਿੱਚ ਫਾਇਦਾ ਘੱਟ ਹੋਏਗਾ, ਖਰਚਾ ਜ਼ਿਆਦਾ ਹੋਏਗਾ। ਠੀਕ ਹੋ ਗਿਆ, ਠੀਕ ਹੋ ਗਿਆ। ਕਾਫੀ ਪ੍ਰੋਫਿਟੇਬਲ ਬਿਜ਼ਨਸ ਹੈ ਯਾਰ। ਹਾਂਜੀ ਮਾਸ਼ਾਅੱਲਾ, ਕਾਰੋਬਾਰ ਠੀਕ ਠਾਕ ਹੈ। ਨਹੀਂ ਰੋਦਾ ਰੱਖ ਸਾਰੀ ਘੜੀ ਸੌਣਾ।